हाँ जी दोस्तों, स्वागत है तुहाडा साडे यूट्यूब चैनल कौशिक इलैक्ट्रिकल च। ਤਾਂ ਅੱਜ ਦੀ ਵੀਡੀਓ ਵਿੱਚ ਜੋ ਹੈ ਆਪਾਂ ਜੋ ਸੀਲਿੰਗ ਫੈਨ ਆ ਉਹ ਜਦੋਂ ਸੜ ਜਾਂਦਾ ਤਾਂ ਉਸ ਦੀ ਜੋ ਕੋਇਲਾਂ ਨੇ ਉਸ ਨੂੰ ਕਿਸ ਤਰ੍ਹਾਂ ਕੱਟਿਆ ਜਾਂਦਾ ਹੈ ਇਹ ਆ। ਤਾਂ ਵੀਡੀਓ 'ਚ ਮੈंने ਸਾਰਾ ਕੁਝ ਕਲੀਅਰ ਦੱਸਿਆ ਹੋਇਆ। ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਕੁਝ ਸਮਝ ਆਉਂਦਾ ਤਾਂ ਲਾਈਕ ਕਰਕੇ ਜਾਓ ਤੇ ਕਮੈਂਟ ਵਿੱਚ ਦੱਸੋ ਤੁਹਾਨੂੰ ਹੋਰ ਕਿਸ ਚੀਜ਼ ਦੀ ਲੋੜ ਹੈ, ਮੈਂ ਉਸ 'ਤੇ ਵੀਡੀਓ ਲੈ ਕੇ ਆਊਂਗਾ। ਤਾਂ ਚਲੋ ਵੀਡੀਓ ਨੂੰ ਕਰਦੇ ਆਪਾਂ ਸ਼ੁਰੂ। ਤਾਂ ਆਪਾਂ ਸਭ ਤੋਂ ਪਹਿਲਾਂ ਜੋ ਵਾਇਰਸ ਨੇ ਉਹਨਾਂ ਨੂੰ ਪਾਰ ਕੱਢ ਲਵਾਂਗੇ। ਕੱਢਣ ਤੋਂ ਬਾਅਦ ਆਪਾਂ ਨੂੰ ਇੱਕ ਕਟਰ ਦੀ ਜ਼ਰੂਰਤ ਆ ਜਿਸ ਨਾਲ ਆਪਾਂ ਕੋਇਲ ਕੱਟਾਂਗੇ। ਇਹ ਕਟਰ ਮੈंने ਜੋ ਬਾਜ਼ਾਰ ਤੋਂ ਪਰਚੇਜ਼ ਕੀਤਾ 350-400 ਦੇ ਵਿੱਚ ਬਾਜ਼ਾਰ ਤੋਂ ਮਿਲ ਜਾਂਦਾ। ਇਸ ਦੇ ਨਾਲ ਕੋਇਲ ਬਹੁਤ ਆਸਾਨੀ ਨਾਲ ਕੱਟੀ ਜਾਂਦੀ ਹੈ। ਮੈਂ ਤੁਹਾਨੂੰ ਇੱਕ ਕੋਇਲ ਕੱਟ ਕੇ ਦਿਖਾਉਂਦਾ ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਆਸਾਨੀ ਨਾਲ ਕੱਟੀ ਗਈ ਹੈ। ਮੈਂ ਥੋੜਾ ਜਿਹਾ ਕਲੋਜ਼ ਰੇਂਜ 'ਚੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ। ਤਾਂ ਤੁਸੀਂ ਦੇਖੋ ਕਿੰਨੀ ਹੀ ਆਸਾਨੀ ਨਾਲ ਇਸਨੇ ਜੋ ਹੈ ਕੋਇਲ ਨੂੰ ਕੱਟਤਾ। ਤਾਂ ਇਸ ਤਰ੍ਹਾਂ ਜੋ ਹੈ ਆਪਾਂ ਬਾਹਰਲੀ ਸਾਰੀ ਕੋਇਲ ਕੱਟ ਲਵਾਂਗੇ। ਤਾਂ ਮੈंने ਜੋ ਬਾਹਰਲੀਆਂ ਕੋਇਲਾਂ ਨੇ ਉਹ ਸਾਰੀਆਂ ਕੱਟ ਲਈਆਂ ਨੇ। ਤਾਂ ਇਸ ਨੂੰ ਕੱਢਣ ਵਾਸਤੇ ਬਾਹਰ ਆਪਾਂ ਨੂੰ ਇੱਕ ਪੇਚਕਸ ਦੀ ਜ਼ਰੂਰਤ ਹੋਵੇਗੀ। ਜੋ ਪੇਚਕਸ ਹੈ ਤੁਸੀਂ ਪੁਰਾਣਾ ਵੀ ਯੂਜ਼ ਕਰ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੈਂ ਇਸ ਕੋਇਲ ਨੂੰ ਕੱਢ ਰਿਹਾ, ਤੁਸੀਂ ਵੀ ਇਸ ਤਰ੍ਹਾਂ ਹੀ ਕੱਢ ਲਓ। ਅਗਰ ਤੁਹਾਡਾ ਪੱਖੇ ਦੀ ਜੋ ਕੋਇਲ ਜ਼ਿਆਦਾ ਟਾਈਟ ਹੈ ਤਾਂ ਉਸਨੂੰ ਥੋੜਾ ਸਾ ਜ਼ੋਰ ਨਾਲ ਲਾ ਕੇ ਕੱਢ ਲਓ, ਪਲਾਸ ਦੀ ਮਦਦ ਲੈ ਸਕਦੇ ਹੋ। ਤਾਂ ਆਪਾਂ ਸਾਰੇ ਕੋਇਲ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਜੋ ਮੈंने ਬਾਹਰਲੇ ਕੋਇਲ ਨੇ ਉਹ ਸਾਰੇ ਕੱਢ ਲਏ ਨੇ। ਕੱਢਣ ਤੋਂ ਬਾਅਦ ਆਪਾਂ ਹੁਣ ਅੰਦਰਲੇ ਕੋਇਲਾਂ ਨੂੰ ਵੀ ਉਸੇ ਤਰ੍ਹਾਂ ਕੱਟ ਲਵਾਂਗੇ। ਬਹੁਤ ਹੀ ਆਸਾਨ ਹੈ, ਤਾਂ ਇੱਕ ਵਾਰੀ 'ਚ ਹੀ ਕੱਟਿਆ ਜਾਂਦਾ ਸਾਰਾ ਕੋਇਲ ਕਿਉਂਕਿ ਛੋਟਾ ਕੋਇਲ ਹੈ। ਤਾਂ ਦੇਖ ਸਕਦੇ ਹੋ ਆਪਾਂ ਇਸ ਨੂੰ ਵੀ ਉਸੇ ਤਰ੍ਹਾਂ ਸਾਰਿਆਂ ਨੂੰ ਜੋ ਹੈ ਫਟਾਫਟ ਕੱਟ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਮੈंने ਜੋ ਹੈ ਅੰਦਰਲੇ ਕੋਇਲ ਵੀ ਕੱਟ ਲਏ ਨੇ। ਕੱਟਣ ਤੋਂ ਬਾਅਦ ਉਸੇ ਤਰ੍ਹਾਂ ਆਪਾਂ ਜੋ ਪੇਚਕਸ ਦੀ ਮਦਦ ਨਾਲ ਇਹਨਾਂ ਕੋਇਲਾਂ ਨੂੰ ਬਾਹਰ ਕੱਢ ਲਵਾਂਗੇ। ਤਾਂ ਆਪਾਂ ਫਟਾਫਟ ਸਾਰੇ ਕੋਇਲ ਜੋ ਬਾਹਰ ਕੱਢ ਲੈਂਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਜੋ ਆਪਾਂ ਨੇ ਕੋਇਲ ਸਾਰੇ ਬਾਹਰ ਕੱਢ ਲਏ ਨੇ। ਤਾਂ ਉਸ ਤੋਂ ਬਾਅਦ ਆਪਣਾ ਪੱਖਾ ਜੋ ਰੈਡੀ ਹੈ। ਤਾਂ ਇਸ ਸੀਲਿੰਗ ਫੈਨ ਦੇ ਜੇ ਪੇਪਰ ਇੰਸਟਾਲ ਵੀਡੀਓ ਤਾਂ ਤੁਸੀਂ ਹੇਠਾਂ ਕਮੈਂਟ ਕਰਿਓ ਤੇ ਲਾਈਕ ਕਰਿਓ। ਆਪਾਂ ਉਹ ਵੀਡੀਓ ਵੀ ਜ਼ਰੂਰ ਬਣਾਵਾਂਗੇ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਤਬ ਤੱਕ ਕੇ लिए थैंक्स।